ਤੇ ਮਨ ਕੀਤਾ ਚਲੋ ਅਸੀਂ ਇਹ ਕਵਿਤਾ ਪੜ੍ਹ ਦਿੰਦੇ ਹਾਂ ਅਤੇ ਤੁਸੀਂ ਜਿਹੜਾ ਉਪਰਾਲਾ ਕਰ ਰਹੇ ਜੀ ਬਹੁਤ ਸ਼ਲਾਘਾਯੋਗ ਹੈ ਪੰਜਾਬੀ ਰੇਡੀਓ ਵੱਲੋਂ ਜਾਂ ਪੰਜਾਬੀ ਕਲਚਰ ਸੈਂਟਰ ਵੱਲੋਂ ਸਾਂਝੇ ਤੌਰ ਦੇ ਉੱਤੇ ਆਪਣੀ ਕਮਿਊਨਿਟੀ ਨੂੰ ਇੱਕ ਥਾਂ ਇਕੱਠੇ ਕਰਨ ਵਾਸਤੇ ਆਪਣੀ ਵਿਰਸਾ ਆਪਣੀ ਵਿਰਾਸਤ ਆਪਣੇ ਸ਼ਹਿਰ ਨਾਲ ਜੋੜਨ ਵਾਸਤੇ ਜੋ ਯਤਨ ਕੀਤੇ ਜਾ ਰਹੇ ਉਹ ਬਹੁਤ ਹੀ ਸ਼ਲਾਘਾਯੋਗ ਨੇ ਮੇਰੀ ਕਵਿਤਾ ਦਾ ਸਿਰਲੇਖ ਹੈ ਭਾਨੀ ਦਾ ਲਾਲ ਤਪਦੀ ਵੇਖੀ ਸ੍ਰਿਸ਼ਟੀ ਸਾਰੀ ਇੱਕ ਭਾਨੀ ਦਾ ਲਾਲ ਨਾ ਤਪਿਆ ਤਪਦੀ ਵੇਖੀ ਸ੍ਰਿਸ਼ਟੀ ਸਾਰੀ ਇੱਕ ਭਾਨੀ ਦਾ ਲਾਲ ਨਾ ਤਪਿਆ ਜੇਠ ਮਹੀਨਾ ਤਪ ਤਪ ਤਪਿਆ ਪੌਣਾ ਤਪੀਆਂ ਲੂਹਾਂ ਤਪੀਆਂ ਜੰਗਲ ਵੇਲੇ ਬੂਟੇ ਤਪ ਗਏ ਨਾਲ ਉਹਨਾਂ ਦੇ ਲੂਹਾਂ ਤਪੀਆਂ ਗਾਦੀ ਕੁੱਤਾ ਹੱਟ ਵੀ ਤਪ ਹੱਟਦਾ ਕੁੱਤਾ ਤੈਨੂੰ ਪਤਾ ਗਾਦੀ ਹੁੰਦੀ ਗਾਦੀ ਕੁੱਤਾ ਹੱਟ ਵੀ ਤਪਿਆ ਟਿੰਡਾਂ ਮਾਲਾਂ ਖੂਹਾਂ ਤਪੀਆਂ ਕੋਠੇ ਮੰਡਪ ਮਹਿਲ ਵੀ ਤਪ ਗਏ ਵਿਹੜੇ ਨਾਲ ਬਰੂਹਾਂ ਤਪੀਆਂ ਮਾਂ ਪਿਓ ਪੁੱਤਰ ਧੀਆਂ ਤਪੀਆਂ ਸੱਸਾਂ ਤਪੀਆਂ ਨੂਹਾਂ ਤਪੀਆਂ ਹਰ ਹਰ ਕਰਕੇ ਹਰਜੀ ਤਪਿਆ ਕੁਲ ਕੁਲ ਨਾਇਤ ਸਮੂਹਾਂ ਤਪੀਆਂ ਬ੍ਰਹਮਾ ਵਿਸ਼ਨੂੰ ਮਹੇਸ਼ ਵੀ ਤਪਿਆ ਪਾਤ ਪਵਿੱਤਰ ਰੂਹਾਂ ਤਪੀਆਂ ਸੱਤ ਸਮੁੰਦਰ ਸੱਤੇ ਤਪ ਗਏ ਪਰ ਉਹ ਇੱਕ ਅਕਾਲ ਨਾ ਤਪਿਆ ਤਪਦੀ ਤਵੀ ਤੇ ਮਾਰ ਚੌਂਕੜਾ ਇੱਕ ਭਾਨੀ ਦਾ ਲਾਲ ਨਾ ਤਪਿਆ ਤਪਦੀ ਤਵੀ ਤੇ ਮਾਰ ਚੌਂਕੜਾ ਇੱਕ ਭਾਨੀ ਦਾ ਲਾਲ ਨਾ ਤਪਿਆ ਇੰਨੀ ਤਪਸ਼ ਕਿ ਤਪਦੇ ਤਪਦੇ ਦਿੱਲੀ ਅਤੇ ਲਾਹੌਰ ਵੀ ਤਪਿਆ ਜੰਮੂ ਅਤੇ ਕਸ਼ਮੀਰ ਵੀ ਤਪਿਆ ਕਾਬਲ ਅਤੇ ਪਿਸ਼ੌਰ ਵੀ ਤਪਿਆ ਸ਼ੇਰ ਸਰਹੱਦੀ ਵੀ ਤਪਿਆ ਸੀ ਉਸ ਵੇਲੇ ਦਾ ਦੌਰ ਵੀ ਤਪਿਆ ਚੰਦੂ ਅਤੇ ਉਹਦਾ ਪਿੰਡ ਰੋਹੇਲਾ ਇਲਾਕਾ ਜੋ ਕਲਾ ਰਾਵਰ ਵੀ ਤਪਿਆ ਇਸ ਤਪਸ਼ ਨਾਲ ਸਣੇ ਆਲਣੇ ਹਰ ਪੰਛੀ ਜਨੌਰ ਵੀ ਤਪਿਆ ਫੁੱਲ ਡਾਲੀ ਤੇ ਪੱਤੇ ਤਪ ਗਏ ਫੁੱਲਾਂ ਦੇ ਨਾਲ ਭੌਰ ਵੀ ਤਪਿਆ ਸਿੱਪੀ ਮੋਤੀ ਜਲ ਹੋਤੇ ਤਪ ਗਏ ਹਰ ਨੱਟ ਹੀਰਾ ਗੌਰ ਵੀ ਤਪਿਆ ਵਿੱਠ ਬੋਲੜੀ ਕੋਇਲ ਵੀ ਤਪ ਗਈ ਪੰਛੀਆਂ ਦਾ ਸਿਰਮੋਰ ਵੀ ਤਪਿਆ ਫੁੱਲ ਦੁਨੀਆਂ ਨੂੰ ਪਾਲਣ ਹਾਰਾ ਪੁੱਛੋ ਤਾਂ ਪ੍ਰਿਤਪਾਲ ਨਾ ਤਪਿਆ ਸ਼ਾਂਤੀ ਵਾਲਾ ਪੁੰਜ ਸੀ ਜਿਹੜਾ ਇੱਕ ਭਾਨੀ ਦਾ ਲਾਲ ਨਾ ਤਪਿਆ ਸ਼ਾਂਤੀ ਵਾਲਾ ਪੁੰਜ ਸੀ ਜਿਹੜਾ ਇੱਕ ਭਾਨੀ ਦਾ ਲਾਲ ਨਾ ਤਪਿਆ ਸ਼ਾਹ ਹੁਸੈਨ ਮੁਰਤਜਾ ਤਪਿਆ ਪੀਲੂ ਛੱਜੂ ਕਾਂ ਵੀ ਤਪਿਆ ਮੁੱਲਾ ਪੰਡਿਤ ਕਾਜੀ ਤਪ ਗਏ ਆਇਤਾਂ ਅਤੇ ਕੁਰਾਨ ਵੀ ਤਪਿਆ ਸਾਰੇ ਧਰਮ ਗ੍ਰੰਥ ਵੀ ਤਪ ਗਏ ਉਹਨਾਂ ਵਿੱਚ ਗਿਆਨ ਵੀ ਤਪਿਆ ਸੁਲੀ ਸੁਲਬੀ ਵੀ ਸਨ ਤਪ ਗਏ ਅਰਾਗ ਅਤੇ ਆਰਾਮ ਵੀ ਤਪਿਆ ਫਰੋਧ ਵੀ ਤਪਿਆ ਖਾਨ ਵੀ ਤਪਿਆ ਜਿੱਠਾ ਸ਼ਾਹ ਜਹਾਨ ਵੀ ਤਪਿਆ ਠੇਕੇਦਾਰ ਧਰਮ ਦੇ ਤਪ ਗਏ ਨਾਲੇ ਦੀਨ ਅਮਾਨ ਵੀ ਤਪਿਆ ਸੱਚਾ ਤਪਿਆ ਝੂਠਾ ਤਪਿਆ ਪਾਪ ਅਤੇ ਪੁੰਨ ਦਾਨ ਵੀ ਤਪਿਆ ਇਸ ਤਪਸ਼ ਵਿੱਚ ਗੁਰੂ ਰਾਮਦਾਸ ਦਾ ਕੇਵਲ ਨੌ ਨਿਹਾਲ ਨਾ ਤਪਿਆ ਸਬਦੀ ਵੇਖੀ ਦੁਨੀਆਂ ਸਾਰੀ ਇੱਕ ਭਾਨੀ ਦਾ ਲਾਲ ਨਾ ਤਪਿਆ ਉਸ ਭੱਠੀ ਦਾ ਮਾਲਕ ਤਪਿਆ ਕੜਛਾ ਰੇਤਾ ਬਹਿਰਾ ਤਪਿਆ ਜਹਾਂਗੀਰ ਦਾ ਦਿਲ ਵੀ ਤਪਿਆ ਦਿੱਲੀ ਤਖ਼ਤ ਵੀ ਗਹਿਰਾ ਤਪਿਆ ਸੂਰਜ ਨੇ ਤਾਂ ਤਪਣਾ ਹੀ ਸੀ ਚੰਦਰਮਾ ਦਾ ਦਾਇਰਾ ਤਪਿਆ ਚਰਨ ਸ਼ੋ ਪ੍ਰਾਪਤ ਜਿਹੜਾ ਪੰਨਾ ਅਤੇ ਨਸ਼ਹਿਰਾ ਤਪਿਆ ਅਮਰਤ ਵੇਲਾ ਸੁਭਾ ਸਵੇਰਾ ਉਸ ਤੋਂ ਬਾਅਦ ਦੁਪਹਿਰਾ ਵੀ ਤਪਿਆ ਮੱਸਿਆ ਮੁੰਡਿਆਂ ਤੇ ਸੰਗਰਾਂਦਾਂ ਦੀਵਾਲੀ ਤੇ ਦੁਸਹਿਰਾ ਤਪਿਆ ਕਵਿਤਾ ਲਿਖਤੀ ਕਦੋਂ ਵੀ ਤਪ ਗਈ ਕਵਿਤਾ ਦਾ ਹਰ ਪਹਿਰਾ ਤਪਿਆ ਕਵੀਆਂ ਦੇ ਜਜ਼ਬਾਤ ਵੀ ਤਪ ਗਏ ਪੜ੍ਹਦੇ ਵਕਤ ਮੁਸ਼ਹਿਰਾ ਤਪਿਆ ਤਪਦੀ ਵੇਖ ਖੁਦਾਈ ਆਖਰ ਮੀਆਂ ਮੀਰ ਵਗੈਰਾ ਤਪਿਆ ਚਾਰ ਦਿਵਸ ਤੇ ਭੂਪਤ ਤਪ ਗਏ ਗੁਰੂ ਅਰਜਨ ਗੋਪਾਲ ਨਾ ਤਪਿਆ ਪੰਜ ਦਰਿਆ ਪੰਜਾਬ ਦੇ ਤਪ ਗਏ ਇੱਕ ਭਾਨੀ ਦਾ ਲਾਲ ਨਾ ਤਪਿਆ
ਹਣ ਦਰਿਆ ਪੰਜਾਬ ਦੇ ਤਪਕੇ ਇੱਕ ਭਾਣੀ ਦਾ ਲਾਲ ਨਾ ਤਪਿਆ। ਜਿਸਮ ਹੋ ਗਿਆ ਛਾਲੇ ਛਾਲੇ, ਛਾਲਿਆਂ ਵਿੱਚ ਹਜ਼ੂਰ ਨਾ ਤਪਿਆ। ਮੁਗਲਾਂ ਦੇ ਦਸਤੂਰ ਵੀ ਤਪ ਗਏ ਪਰ ਉਸਦਾ ਦਸਤੂਰ ਨਾ ਤਪਿਆ। ਅੱਖਾਂ ਮਸਤੀ ਭਰੀਆਂ ਦਿਸਣ, ਅੱਖਾਂ ਵਿੱਚੋਂ ਸਰੂਰ ਨਾ ਤਪਿਆ। ਗਿਆਨਹੀਨ ਅਗਿਆਨੀ ਤਪ ਗਏ, ਸਰਬ ਕਲਾ ਭਰਪੂਰ ਨਾ ਤਪਿਆ। ਉਹ ਬਾਣੀ ਦਾ ਰਚਣ ਹਾਰਾ, ਬਾਣੀ ਵਿੱਚ ਮਖਮੂਰ ਨਾ ਤਪਿਆ। ਸੋਚਾਂ ਵਿੱਚ ਪਿਆ ਅੱਲਾ ਮੌਲਾ, ਪਰ ਅੱਲਾ ਦਾ ਦੂਰ ਨਾ ਤਪਿਆ। ਪਾਣਾ ਮਿੱਠਾ ਕਰਕੇ ਮੰਨਿਆ, ਸਿਰ ਮੱਥੇ ਮਨਜ਼ੂਰ ਨਾ ਤਪਿਆ। ਸਿੱਖੀ ਵਾਲੇ ਇਸ ਬੂਟੇ ਨੂੰ, ਪੈ ਗਿਆ ਜਿਹੜਾ ਬੂਰ ਨਾ ਤਪਿਆ। ਚੰਦਰਮਾ ਕੁਰਬਾਨੀ ਵਾਲਾ, ਕਰ ਗਿਆ ਨੂਰੋ ਨੂਰ ਨਾ ਤਪਿਆ। ਸਿੱਖੀ ਸਿਦਕ ਦਾ ਵਿਹੜਾ, ਸਿੱਖੀ ਸਿਦਕ ਦਾ ਵਿਰਸਾ ਇੰਨਾ ਹੋ ਗਿਆ ਮਾਲੋ ਮਾਲ ਨਾ ਤਪਿਆ। ਚੌ ਵਰਨਾ ਦਾ ਹਿਰਦਾ ਤਪਿਆ, ਇੱਕ ਭਾਣੀ ਦਾ ਲਾਲ ਨਾ ਤਪਿਆ। ਚੌ ਵਰਨਾ ਦਾ ਹਿਰਦਾ ਤਪਿਆ, ਇੱਕ ਭਾਣੀ ਦਾ ਲਾਲ ਨਾ ਤਪਿਆ। ਵਾਹਿਗੁਰੂ ਜੀ ਕਾ ਖਾਲਸਾ।